ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਕਿ ਪੰਜਾਬੀ ਵਿਦਿਆਰਥੀ ਹੋਵੇਗਾ ਡਿਪੋਰਟ, ਕੋਰਟ ਨੇ ਸੁਣਾਇਆ ਆਪਣਾ ਫੈਸਲਾ। ਟਰੂਡੋ ਬਦਲਣਗੇ ਮੰਤਰੀ ਸੂਤਰਾਂ ਦੇ ਹਵਾਲੇ ਤੋਂ ਆਈ ਜਾਣਕਾਰੀ। ਟਰੂਡੋ ਨੇ ਨੌਕਰੀਆਂ ਬਾਰੇ ਦਿੱਤੀ ਅਪਡੇਟ, ਜਾਣੋ ਕੀ ਕਿਹਾ ਟਰੂਡੋ ਨੇ। ਰਾਸ਼ਟਰੀ ਮੂਲ ਨਿਵਾਸੀ ਲੋਕ ਦਿਵਸ ਦੇਸ਼ ਭਰ ਦੇ ਵਿੱਚ ਸਮਾਗਮ। ਕਿ ਪੰਜਾਬੀ ਵਿਦਿਆਰਥੀ ਨੂੰ ਡਿਪੋਰਟ ਕੀਤਾ ਜਾਵੇਗਾ, ਇਸ ਬਾਰੇ ਕੋਰਟ ਨੇ ਫੈਸਲਾ ਸੁਣਾਇਆ। ਕੋਰਟ ਦਾ ਕਹਿਣਾ ਹੈ ਕਿ ਇਹ ਪੰਜਾਬੀ ਵਿਦਿਆਰਥੀ ਆਪਣੇ ਆਫਰ ਲੈਟਰ ਦੀ ਜਾਂਚ ਕਰ ਸਕਦਾ ਸੀ ਤੇ ਉਸ ਦੀ ਡੈਪੂਟੇਸ਼ਨ ਨੂੰ ਸਹੀ ਠਹਿਰਾਇਆ ਗਿਆ ਹੈ। ਦੱਸ ਦਈਏ ਕਿ 700 ਭਾਰਤੀ ਵਿਦਿਆਰਥੀਆਂ ਨੂੰ ਡਿਪੋਰਟ ਕਰਨ ਦਾ ਮਾਮਲਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਿਛਲੇ ਦਿਨੀ ਇਮੀਗ੍ਰੇਸ਼ਨ ਮੰਤਰੀ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਕਮੇਟੀ ਦਾ ਗਠਨ ਕੀਤਾ ਜਾਵੇਗਾ। ਕੈਨੇਡਾ ਵਿੱਚ ਕਈ ਪੰਜਾਬੀ ਮੂਲ ਦੇ ਅੰਤਰਰਾਸ਼ਟਰੀ ਵਿਦਿਆਰਥੀ ਆਪਣੇ ਹੱਕਾਂ ਵਾਸਤੇ ਪ੍ਰਦਰਸ਼ਨ ਕਰ ਰਹੇ ਨੇ। ਕਈਆਂ ਦੇ ਸਿਰ ਤੇ ਡੈਪੂਟੇਸ਼ਨ ਦੀ ਤਲਵਾਰ ਲਟਕ ਰਹੀ ਹੈ। ਪਿਛਲੇ ਦਿਨੀ ਇਮੀਗ੍ਰੇਸ਼ਨ ਮੰਤਰੀ ਵੱਲੋਂ ਐਲਾਨ ਕੀਤਾ ਗਿਆ ਕਿ ਭਾਰਤੀ ਵਿਦਿਆਰਥੀਆਂ ਨੂੰ ਡਿਪੋਰਟ ਨਹੀਂ ਕੀਤਾ ਜਾਵੇਗਾ, ਬਲਕਿ ਇਸ ਸੰਬੰਧੀ ਇੱਕ ਕਮੇਟੀ ਦਾ ਗਠਨ ਕੀਤਾ ਜਾਵੇਗਾ। ਇਸ ਮਾਮਲੇ ਦੇ ਵਿੱਚ ਹੁਣ ਇੱਕ ਤਾਜ਼ਾ ਅਪਡੇਟ ਸਾਹਮਣੇ ਆਈ ਹੈ, ਜਿੱਥੇ ਫੈਡਰਲ ਕੋਰਟ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀ ਵਿਕਰਮਜੀਤ ਸਿੰਘ ਦੀ ਡੈਪੂਟੇਸ਼ਨ ਦੇ ਇਮੀਗ੍ਰੇਸ਼ਨ ਅਤੇ ਰਿਫਿਊਜੀ ਬੋਰਡ ਦੇ ਫੈਸਲੇ ਨੂੰ ਸਹੀ ਦੱਸਿਆ। ਜੱਜ ਮੁਤਾਬਕ ਵਿਦਿਆਰਥੀ ਆਫਰ ਲੈਟਰ ਦੀ ਜਾਂਚ ਕਰ ਸਕਦਾ ਸੀ। ਹਾਲਾਂਕਿ ਇਸ ਬਾਰੇ ਕੋਈ ਬਹੁਤੀ ਜਾਣਕਾਰੀ ਤਾਂ ਸਾਹਮਣੇ ਨਹੀਂ ਆਈ, ਪਰ ਸੋਸ਼ਲ ਮੀਡੀਆ ਉੱਪਰ ਵੀ ਇਨੀ ਦਿਨੀ ਇਹ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇੱਥੇ ਦੱਸਣਯੋਗ ਹੈ ਕਿ ਕਈ ਭਾਰਤੀ ਵਿਦਿਆਰਥੀ ਜਿਹੜੇ ਕੈਨੇਡਾ ਵਿੱਚ ਪੜ੍ਹਾਈ ਕਰਨ ਵਾਸਤੇ ਆਏ, ਜਦੋਂ ਉਹਨਾਂ ਨੇ PR ਲਈ ਅਪਲਾਈ ਕੀਤਾ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦਾ ਆਫਰ ਲੈਟਰ ਨਕਲੀ ਸੀ, ਜਿਸ ਤੋਂ ਬਾਅਦ ਇਮੀਗ੍ਰੇਸ਼ਨ ਵਿਭਾਗ ਵੱਲੋਂ ਕਿਹਾ ਗਿਆ ਕਿ ਇਹਨਾਂ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾਵੇਗਾ। ਪਰ ਬਾਅਦ ਵਿੱਚ ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਕਿ ਇਸ ਸੰਬੰਧੀ ਵਧੇਰੇ ਜਾਂਚ ਕੀਤੀ ਜਾਣੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਪਣੀ ਕੈਬਨਿਟ ਦੇ ਵਿੱਚ ਫੇਰ-ਬਦਲ ਕਰ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ। ਪਬਲਿਕ ਸੇਫਟੀ ਮਿਨਿਸਟਰ ਦਾ ਵੀ ਅਹੁਦਾ ਬਦਲਿਆ ਜਾ ਸਕਦਾ ਹੈ, ਇਸ ਨੂੰ ਲੈ ਕੇ ਵੀ ਸੋਰਸਸ ਨੇ ਦੱਸਿਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੈਬਨਿਟ ਵਿੱਚ ਫੇਰ-ਬਦਲ ਦੀ ਤਿਆਰੀ ਕੀਤੀ ਜਾ ਰਹੀ ਹੈ। ਸੂਤਰਾਂ ਤੋਂ ਜੋ ਜਾਣਕਾਰੀ ਮਿਲੀ ਹੈ, ਉਸ ਮੁਤਾਬਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕੈਬਨਿਟ ਵਿੱਚ ਫੇਰ-ਬਦਲ ਕਰ ਸਕਦੇ ਹਨ। ਕਈ ਤਬਦੀਲੀਆਂ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਕਈ ਲਿਬਰਲ ਸੋਰਸਸ ਨੇ ਨਾਮ ਗੁਪਤ ਰੱਖਣ ਦੀ ਸ਼ਰਤ ਦੇ ਉੱਪਰ ਦੱਸਿਆ ਹੈ ਕਿ ਮਾਰਕੋ ਮੈਡੀਚੀਨੋ ਨੂੰ ਪਬਲਿਕ ਸੇਫਟੀ ਮਿਨਿਸਟਰ ਤੋਂ ਹਟਾਇਆ ਜਾ ਸਕਦਾ ਹੈ। ਟਰੂਡੋ ਨੇ ਇਸ ਬਾਰੇ ਸਵਾਲ ਦਾ ਜਵਾਬ ਵੀ ਦਿੱਤਾ, ਜਿੱਥੇ ਉਹਨਾਂ ਨੇ ਬਹੁਤੀ ਗੱਲ ਨਹੀਂ ਕੀਤੀ। ਉਹਨਾਂ ਕਿਹਾ ਕਿ ਮੈਂ ਇਸ ਸਮੇਂ ਕੈਬਨਿਟ ਮੀਟਿੰਗ ਵਿੱਚ ਜਾ ਰਿਹਾ ਹਾਂ। ਸਾਡੇ ਕੋਲ ਕਰਨ ਵਾਸਤੇ ਬਹੁਤ ਵਧੀਆ ਕੰਮ ਹਨ ਤੇ ਮੇਰੇ ਕੋਲ ਅੱਜ ਐਲਾਨ ਕਰਨ ਵਾਸਤੇ ਕੁਝ ਵੀ ਨਹੀਂ। ਪਰ ਟਰੂਡੋ ਦੇ ਸਲਾਹਕਾਰ ਪਿਛਲੇ ਕਈ ਹਫ਼ਤਿਆਂ ਤੋਂ ਕੈਬਨਿਟ ਵਿੱਚ ਤਬਦੀਲੀਆਂ ਦੀ ਤਿਆਰੀ ਕਰ ਰਹੇ ਨੇ। ਪ੍ਰਾਪਤ ਜਾਣਕਾਰੀ ਮੁਤਾਬਕ ਸੰਭਾਵੀ ਤੌਰ ਤੇ ਜੁਲਾਈ ਵਿੱਚ ਕੈਬਨਿਟ ਅੰਦਰ ਫੇਰ ਬਦਲ ਹੋ ਸਕਦਾ ਹੈ। ਸੂਤਰਾਂ ਮੁਤਾਬਕ ਮੈਡੀਚੀਨੋ ਨੂੰ ਕੋਈ ਹੋਰ ਮੰਤਰਾਲਾ ਮਿਲ ਸਕਦਾ ਹੈ। ਗਨ ਕੰਟਰੋਲ ਸੰਬੰਧੀ ਬਿੱਲ 21 ਦੇ ਪ੍ਰਬੰਧਨ, ਕੈਨੇਡੀਅਨ ਮਾਮਲਿਆਂ ਵਿੱਚ ਚੀਨੀ ਦਖਲਅੰਦਾਜ਼ੀ ਸੰਬੰਧੀ ਸੰਚਾਰ ਸਮੱਸਿਆਵਾਂ ਅਤੇ ਮੁਜਰਮ ਪੋਲ ਬਰਨਾਰਡੋ ਨੂੰ ਉੱਚ ਸਿੱਖਿਆ ਵਾਲੀ ਜੇਲ੍ਹ ਤੋਂ ਘੱਟ ਸੁਰੱਖਿਆ ਦੀ ਜੇਲ੍ਹ ਵਿੱਚ ਟ੍ਰਾਂਸਫਰ ਕਰਨ ਵਰਗੀਆਂ ਚੀਜ਼ਾਂ ਨੇ ਮੈਡੀਚੀਨੋ ਦੇ ਅਕਸ ਨੂੰ ਕਾਫੀ ਢਾਹ ਲਾਈ ਹੈ। ਟਰੂਡੋ ਨੂੰ ਇਹ ਸਵਾਲ ਵੀ ਪੁੱਛਿਆ ਗਿਆ ਸੀ ਕਿ ਉਹਨਾਂ ਨੂੰ ਆਪਣੇ ਪਬਲਿਕ ਸੇਫਟੀ ਮਿਨਿਸਟਰ ਵਿੱਚ ਭਰੋਸਾ ਹੈ। ਜਵਾਬ ਦੇ ਵਿੱਚ ਟਰੂਡੋ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਕੈਬਨਿਟ ਦੇ ਸਾਰੇ ਮੈਂਬਰਾਂ ਤੇ ਪੂਰਾ ਭਰੋਸਾ ਹੈ। ਇਸ ਤੋਂ ਇਲਾਵਾ ਰਿਪੋਰਟ ਮੁਤਾਬਕ ਪਤਾ ਚੱਲਿਆ ਕਿ ਲਿਬਰਲ ਕਾਕਸ ਦੇ ਮੈਂਬਰਾਂ ਨੇ ਦੱਸਿਆ ਕਿ ਇਨੋਵੇਸ਼ਨ ਮਿਨਿਸਟਰ, ਫੋਰਨ ਮਿਨਿਸਟਰ ਅਤੇ ਇਨਵਾਇਰਨਮੈਂਟ ਮਿਨਿਸਟਰ ਦੀ ਡਿਮੋਸ਼ਨ ਹੋਣ ਅਤੇ ਹੋਰ ਮੰਤਰਾਲੇ ਦਿੱਤੇ ਜਾਣ ਦੀ ਸੰਭਾਵਨਾ ਨਹੀਂ ਹੈ। ਸੂਤਰਾਂ ਮੁਤਾਬਕ ਮਿਨਿਸਟਰ ਪਾਵਲੋ ਨੂੰ ਕੋਈ ਹੋਰ ਮੰਤਰਾਲਾ ਦਿੱਤਾ ਜਾ ਸਕਦਾ ਹੈ। ਫਿਲਹਾਲ ਇਸ ਬਾਰੇ ਕੋਈ ਵੀ ਆਫੀਸ਼ੀਅਲ ਅਨਾਉਂਸਮੈਂਟ ਨਹੀਂ ਹੋਈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਇਸ ਬਾਰੇ ਕੋਈ ਬਹੁਤੀ ਅਪਡੇਟ ਸਾਂਝੀ ਕਰਦੇ ਹੋਏ ਦਿਖਾਈ ਨਹੀਂ ਦਿੱਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਨੌਕਰੀਆਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਉਹਨਾਂ ਨੇ ਮਿਡਲ ਕਲਾਸ ਦਾ ਜ਼ਿਕਰ ਕਰਦਿਆਂ ਦੱਸਿਆ ਕਿ ਕਿਵੇਂ ਨੌਕਰੀਆਂ ਲਿਆਂਦੀਆਂ ਜਾਣੀਆਂ ਨੇ। ਇਸ ਦੀ ਵੀਡੀਓ ਉਹਨਾਂ ਨੇ ਖੁਦ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਸਾਂਝੀ ਕੀਤੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਨੌਕਰੀਆਂ ਬਾਰੇ ਖਾਸ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਉਹਨਾਂ ਨੇ ਦੱਸਿਆ ਕਿ ਮਿਡਲ ਕਲਾਸ ਲਈ ਕਿਵੇਂ ਉਹਨਾਂ ਵੱਲੋਂ ਹੁਣ ਨਵੀਆਂ ਨੌਕਰੀਆਂ ਲਿਆਂਦੀਆਂ ਜਾਣਗੀਆਂ। ਇਸ ਦੀ ਵੀਡੀਓ ਪ੍ਰਧਾਨ ਮੰਤਰੀ ਨੇ ਖੁਦ ਦੇ ਸੋਸ਼ਲ ਮੀਡੀਆ ਰਾਹੀਂ ਵੀ ਸਾਂਝੀ ਕੀਤੀ ਹੈ। ਇਸ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। This is the story of Canada, a country that is welcoming, a country that invests in people, a country that not only sees the future but seizes it,
a country where everyone has a real and fair chance at success, a country that is rooted in community. Throughout our history, Canadian political leadership has never lost sight of that. And today, that's more important than ever. On a des défis énormes devant nous. Le climat, la guerre, les chaînes d'approvisionnement, l'inflation mondiale. On doit adopter une approche réaliste pour relever ces défis et on doit mettre les gens au centre de nos actions. We need to meet the challenges of today with strength and optimism. We need to be fiscally responsible, yes, but at the same time we need to be unrelentingly ambitious to seize every opportunity we can for our workers and our economy. You know, Brian, there seem to be two kinds of politicians today. Those who want to burn things down, and those, more like you were, constantly want to build things up. Well, our government is and always will be focused on how we can invest in people and in the future of their communities. And that's what we'll continue to do every day to help the Atlantic Canadian economy keep growing, ensure that every region of the country prospers, and help build an economy that works for all Canadians. ਕੈਨੇਡਾ ਵਿੱਚ ਰਾਸ਼ਟਰੀ ਮੂਲ ਨਿਵਾਸੀ ਦਿਵਸ ਮਨਾਇਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਵੀ ਇਸ ਮੌਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ, ਜਿੱਥੇ ਉਹਨਾਂ ਨੇ ਮੂਲ ਨਿਵਾਸੀ ਭਾਈਚਾਰੇ ਅਤੇ ਉਹਨਾਂ ਦੇ ਯੋਗਦਾਨ ਦਾ ਜ਼ਿਕਰ ਕੀਤਾ। ਕੈਨੇਡਾ ਵਿੱਚ ਰਾਸ਼ਟਰੀ ਮੂਲ ਨਿਵਾਸੀ ਦਿਵਸ ਮਨਾਇਆ ਜਾ ਰਿਹਾ ਹੈ। 21 ਜੂਨ ਨੂੰ ਕੈਨੇਡਾ ਵਿੱਚ ਰਾਸ਼ਟਰੀ ਮੂਲ ਨਿਵਾਸੀ ਲੋਕ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਇਸ ਦਿਨ ਦਾ ਮਕਸਦ ਕੈਨੇਡਾ ਵਿੱਚ ਰਹਿੰਦੇ ਫਰਸਟ ਨੇਸ਼ਨ, ਇਨੂਇਟ ਅਤੇ ਮੈਟਿਸ ਭਾਈਚਾਰਿਆਂ ਦੇ ਮੂਲ ਨਿਵਾਸੀ ਲੋਕਾਂ ਦਾ ਸਨਮਾਨ ਅਤੇ ਕੈਨੇਡੀਅਨ ਸਮਾਜ ਵਿੱਚ ਉਹਨਾਂ ਦੇ ਯੋਗਦਾਨ ਨੂੰ ਮਾਨਤਾ ਦੇਣਾ ਹੈ। ਨੈਸ਼ਨਲ ਇੰਡੀਜੀਅਸ ਪੀਪਲਸ ਡੇ ਤੇ ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਮੂਲ ਨਿਵਾਸੀ ਕਦਰ ਕੀਮਤਾਂ, ਰਸਮਾਂ ਅਤੇ ਉਹਨਾਂ ਦੀ ਵਿਰਾਸਤ ਬਾਰੇ ਜਾਣਕਾਰੀ ਸਾਂਝੀ ਕਰਨ ਵਾਸਤੇ ਵਿਸ਼ੇਸ਼ ਪ੍ਰੋਗਰਾਮਾਂ, ਵਰਕਸ਼ਾਪਾਂ, ਸੈਮੀਨਾਰ ਅਤੇ ਸੰਗੀਤਕ ਮਨੋਰੰਜਕ ਗਤੀਵਿਧੀਆਂ ਦਾ ਆਯੋਜਨ ਕੀਤਾ ਜਾਂਦਾ ਹੈ। 13 ਜੂਨ 1996 ਨੂੰ ਕੈਨੇਡਾ ਦੇ ਗਵਰਨਰ ਜਨਰਲ ਰੋਮੀਓ ਨੇ 21 ਜੂਨ ਨੂੰ ਰਾਸ਼ਟਰੀ ਆਦਿ ਦਿਵਸ ਦੇ ਤੌਰ ਦੇ ਉੱਪਰ ਮਨਾਏ ਜਾਣ ਦਾ ਐਲਾਨ ਕੀਤਾ। 5 ਸਾਲ ਪਹਿਲਾਂ 21 ਜੂਨ 2017 ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਦਿਵਸ ਦਾ ਨਾਮ ਬਦਲ ਕੇ ਇਸ ਨੂੰ ਬਤੌਰ ਰਾਸ਼ਟਰੀ ਮੂਲ ਨਿਵਾਸੀ ਲੋਕ ਦਿਵਸ ਮਨਾਉਣ ਦੀ ਸ਼ੁਰੂਆਤ ਕੀਤੀ। ਜੇ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਕੈਨੇਡਾ ਵਿੱਚ ਮੂਲ ਨਿਵਾਸੀ ਲੋਕ ਸਦੀਆਂ ਤੋਂ ਸ਼ੋਸ਼ਣ ਦਾ ਸ਼ਿਕਾਰ ਹੋਏ ਹਨ। ਇਸ ਲਿਹਾਜ਼ ਨਾਲ ਰਾਸ਼ਟਰੀ ਮੂਲ ਨਿਵਾਸੀ ਲੋਕ ਦਿਵਸ ਇਨ੍ਹਾਂ ਲੋਕਾਂ ਖਿਲਾਫ ਅਤੀਤ ਵਿੱਚ ਹੋਈਆਂ ਅਤੇ ਮੌਜੂਦਾ ਵਧੀਕੀਆਂ ਤੇ ਬਦਸਲੂਕੀਆਂ ਦੀ ਵੀ ਨਿਸ਼ਾਨਦੇਹੀ ਕਰਨ ਦਾ ਇੱਕ ਜ਼ਰੀਆ ਹੈ। ਇਹ ਦਿਨ ਆਮ ਲੋਕਾਂ ਤੋਂ ਲੈ ਕੇ ਸਰਕਾਰਾਂ ਤੱਕ ਇਸ ਗੱਲ ਦੀ ਯਾਦ ਦਿਵਾਉਂਦਾ ਹੈ ਕਿ ਮੂਲ ਨਿਵਾਸੀਆਂ ਦੇ ਮਾਮਲਿਆਂ ਵਿੱਚ ਅਜੇ ਬਹੁਤ ਕੁਝ ਕੀਤੇ ਜਾਣ ਦੀ ਜ਼ਰੂਰਤ ਹੈ। 1870 ਅਤੇ 1996 ਦੇ ਵਿਚਕਾਰ 1,50,000 ਤੋਂ ਵੱਧ ਫਰਸਟ ਨੇਸ਼ਨਸ, ਮੈਟਿਸ ਅਤੇ ਇਨੂਇਟ ਭਾਈਚਾਰੇ ਦੇ ਬੱਚਿਆਂ ਨੂੰ ਰਿਹਾਇਸ਼ੀ ਸਕੂਲਾਂ ਵਿੱਚ ਰੱਖਿਆ ਗਿਆ। ਕੈਥੋਲਿਕ ਚਰਚ ਵੱਲੋਂ ਚਲਾਏ ਜਾਂਦੇ ਇਨ੍ਹਾਂ ਸਕੂਲਾਂ ਵਿੱਚ ਮੂਲ ਨਿਵਾਸੀ ਬੱਚਿਆਂ ਨੂੰ ਉਨ੍ਹਾਂ ਦੀ ਭਾਸ਼ਾ ਤੇ ਸੱਭਿਆਚਾਰ ਤੋਂ ਵੱਖ ਕਰਕੇ ਕੈਥੋਲਿਕ ਕਦਰਾਂ ਕੀਮਤਾਂ ਤੇ ਭਾਸ਼ਾ ਦੀ ਸਿਖਲਾਈ ਦਿੱਤੀ ਜਾਂਦੀ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਰਾਸ਼ਟਰੀ ਮੂਲ ਨਿਵਾਸੀ ਲੋਕ ਦਿਵਸ ਸੰਬੰਧੀ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੂਲ ਨਿਵਾਸੀ ਸੱਭਿਆਚਾਰ, ਭਾਸ਼ਾਵਾਂ ਅਤੇ ਵਿਰਸੇ ਨੂੰ ਸਾਂਭਣ ਦੇ ਭਾਈਚਾਰੇ ਦੇ ਯਤਨਾਂ ਵਿੱਚ ਸਮਰਥਨ ਕਰਨ ਵਾਸਤੇ ਉਹ ਵਚਨਬੱਧ ਹਨ। ਓਨਟਾਰੀਓ ਦੇ ਪ੍ਰੀਮੀਅਰ ਡਗਫੋਰਡ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਉਨ੍ਹਾਂ ਵੱਲੋਂ ਦਿੱਤਾ ਗਿਆ। ਇਸ ਦੌਰਾਨ ਡਗਫੋਰਡ ਦੇ ਨਾਲ ਹੋਰ ਵੀ ਮੰਤਰੀ ਮੌਜੂਦ ਸਨ। ਓਨਟਾਰੀਓ ਦੇ ਪ੍ਰੀਮੀਅਰ ਡਗਫੋਰਡ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਬਰਲਿੰਗਟਨ ਦੇ ਵਿੱਚ ਉਨ੍ਹਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਦੌਰਾਨ ਉਨ੍ਹਾਂ ਨਾਲ ਸੂਬੇ ਦੇ ਲੇਬਰ ਮੰਤਰੀ ਵੀ ਮੌਜੂਦ ਸਨ। ਡਗਫੋਰਡ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। Talking to the international companies about investing in Ontario, one of the things they point to, one of our biggest selling points is our world-class workforce. It's one of the key reasons companies are choosing Ontario, and our labour union partners play a big part in that. So thank you for all you do. My friends, it's no secret that Ontario is facing a historic labour shortage. While nearly 650,000 more people are working today than when we took office in 2018, there's still 380,000 jobs available in pretty well every sector being unfilled every single day.
And over the next decade, we're going to need an additional 100,000 skilled workers to help build the plants, factories, housing, and infrastructure our growing province needs. Here in Burlington, for example, we're working closely with the mayor to build 29,000 new homes by 2031 to bring home ownership into reach for more people. And right across the province, we've embarked on the most ambitious capital plan in our country's history. We're investing over $184 billion. We're building schools, including $50 million for new elementary school in Milton and in North Oakville. We're investing $50 billion to support more than 50 new hospital projects across Ontario. We're investing $28 billion for roads and highways like the new Highway 413, the Bradford Bypass, widening Highway 3, and the list goes on, which will stretch across Halton, Peel, and York regions. And we're supporting the largest transit expansion in North America, included expanded GO train service on the Lakeshore West Line, but at a time when it's never been more important to deliver infrastructure for our growing province. We need to do everything possible. ਵਿਰੋਧੀ ਪਾਰਟੀ ਵੱਲੋਂ ਕਈ ਮੁੱਦੇ ਚੁੱਕੇ ਗਏ, ਉਹਨਾਂ ਵੱਲੋਂ ਕਈ ਮੁੱਦਿਆਂ ਨੂੰ ਲੈ ਕੇ ਆਪਣਾ ਪੱਖ ਰੱਖਿਆ ਗਿਆ। ਕੰਜ਼ਰਵੇਟਿਵ ਪਾਰਟੀ ਦਾ ਇਸ ਬਾਰੇ ਕੀ ਕਹਿਣਾ ਹੈ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਕੰਜ਼ਰਵੇਟਿਵ ਪਾਰਟੀ ਨੇ ਕਈ ਮੁੱਦਿਆਂ ਦੇ ਉੱਪਰ ਆਪਣਾ ਪੱਖ ਰੱਖਿਆ ਹੈ, ਜਿੱਥੇ ਉਹਨਾਂ ਨੇ ਕੈਬਨਿਟ ਸ਼ਫਲ ਅਤੇ ਚਾਈਲਡ ਕੇਅਰ ਬਿੱਲ ਦੇ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। I did a petition on it again this week. I had hundreds of school children write me. As I mentioned in the House of Commons, you know, it's not every day you see that many First Nations partner with the municipality for an infrastructure project. And you know what, as a member of Parliament, it's kind of frustrating. It's because it's like when we bring issues here to Ottawa, it's like it falls on deaf ears. And it's like, well, that's a local issue, Brad. No, my job is to bring local issues here. All issues are national in the sense, well, that's what we're here for. So all my constituents want is what exists in almost every other community, and that's an indoor pool. I just want an indoor pool. And these kids have gone through a lot. Like, the funny thing is the government will work with an individual First Nation to build their own facility on their own little reserve. They're all part of the same broader Stalo nation. But when they try to work together, when Indigenous people try to work with a broader community, everyone puts up a roadblock all the time. So reconciliation for me, and what we do in our community, what we do with the Lettsmont Community Forum, and that's why we've changed the name to Lettsmont, and I made a formal announcement about that before City Council at the District of Kent. And I said, you know, I've been joking around in Parliament about the Dominic LeBlanc Regional Aquatic Centre, and I've said that partly to push the minister, but we're changing it to Lettsmont, and that's about like working together in community, and that's what reconciliation is about. And I know my tactics are a little different from time to time, but I have a job to do, and that's for the #1 riding in Canada that also got screwed over by natural disasters more than any other riding in this country. People in my communities are hurting. Secondly, Lytton is about to go through its 2nd anniversary. We have not seen a single new home built off reserve, not a single one. I don't think a lot of the people that lost their homes are ever going to go back. And the government of Canada and the province of British Columbia have a lot of work to do regarding disaster financial assistance arrangements. ਟੈਕਸ ਦਾ ਜ਼ਿਕਰ ਹੋਇਆ ਹੈ। ਐਨਡੀਪੀ ਪਾਰਟੀ ਵੱਲੋਂ ਇਹ ਮੁੱਦਾ ਚੁੱਕਿਆ ਗਿਆ। ਐਨਡੀਪੀ ਮੈਂਬਰ ਪਾਰਲੀਮੈਂਟ ਇਸ ਬਾਰੇ ਬੋਲੇ ਹਨ। ਫਾਇਰਫਾਈਟਰ ਟੈਕਸ ਕ੍ਰੈਡਿਟ ਦੇ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਐਨਡੀਪੀ ਮੈਂਬਰ ਪਾਰਲੀਮੈਂਟ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ। ਨਿਊਜ਼ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। And it is important that we highlight the important role Indigenous, volunteer, composite and paid firefighters, the role they play in their homelands and right across this country, the sacrifice that they make. Today, we're here to talk about the crisis that is facing volunteer search and rescue and firefighters from coast to coast to coast, especially as we see a fire season like we've never seen, raging right across our country, and the demands that are placed on volunteers that are putting their lives at risk, supporting their families,
and protecting their communities. And right now we know there's issues when it comes to recruitment, retention, and certainly it's critical that the federal government show respect to all of those that are making sacrifices to keep us safe. And today I'm joined, and it's a huge honor to be joined by Fire Chief Paul Boissonneau, who is with the Canadian Association of Fire Chiefs. He's a board member and the Oakville Fire Chief. Brian Starkel, the Volunteer Firefighters of Canada. Dale Kirsch, the President of Civil Air Search and Rescue Aviation. Tina Saradine, the Executive Director of the Canadian Association of Fire Chiefs, and Chief Bryce Luker from Chief East. He's the Chief of East Hawkesbury. Now, all of these champions that are here that I'm standing with today are representing hundreds, if not, well, over 90,000 volunteer firefighters and search and rescue personnel across our country. People that leave their work to go and help their neighbor, that create huge sacrifices that impacts their family, their lives, and their economic well-being. And all of them are facing the same challenges as all of us, increasing costs of living, inflation, and they have not seen an increase in their tax credit that they get if they do over 200 hours or more. ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ ਯੋਗ ਦਿਵਸ ਦੇ ਮੌਕੇ ਉੱਪਰ ਯੋਗ ਆਸਨ ਕੀਤੇ ਗਏ। ਯੋਗ ਦੀ ਮਹੱਤਤਾ ਦੇ ਬਾਰੇ ਵੀ ਪ੍ਰਧਾਨ ਮੰਤਰੀ ਨੇ ਗੱਲ ਕੀਤੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕਾ ਵਿੱਚ ਯੋਗ ਆਸਨ ਕੀਤੇ ਨੇ। ਉਹਨਾਂ ਵੱਲੋਂ UN ਹੈੱਡਕੁਆਰਟਰ ਦੇ ਵਿੱਚ ਯੋਗ ਆਸਨ ਕੀਤੇ ਗਏ ਤੇ ਨਾਲ ਹੀ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿਖਾਈ ਦਿੱਤੇ ਹਨ। ਜੀ ਹਾਂ, ਪ੍ਰਧਾਨ ਮੰਤਰੀ 3 ਦਿਨਾਂ ਦੇ ਦੌਰੇ ਤੇ ਅਮਰੀਕਾ ਪਹੁੰਚੇ। PM ਨੂੰ UN ਹੈੱਡਕੁਆਰਟਰ ਦੇ ਵਿੱਚ ਯੋਗ ਪ੍ਰੋਗਰਾਮ ਅੰਦਰ ਹਿੱਸਾ ਲੈਣ ਲਈ ਬੁਲਾਇਆ ਗਿਆ, ਜਿੱਥੇ ਉਹ ਪਹੁੰਚੇ। PM ਨੇ ਇੱਥੇ ਪਹੁੰਚਣ ਤੋਂ ਪਹਿਲਾਂ ਨਿਊਯਾਰਕ ਵਿੱਚ ਅਕਾਦਮਿਕ ਅਤੇ ਥਿੰਕ ਟੈਕ ਸਮੂਹ ਦੇ ਮੈਂਬਰਾਂ ਨਾਲ ਮੁਲਾਕਾਤ ਕੀਤੀ। UN ਹੈੱਡਕੁਆਰਟਰ ਤੋਂ ਆਪਣੇ ਸੰਬੋਧਨ ਵਿੱਚ PM ਮੋਦੀ ਨੇ ਕਿਹਾ ਕਿ ਯੋਗ ਭਾਰਤ ਤੋਂ ਆਇਆ ਹੈ, ਪਰ ਇਹ ਕਾਪੀਰਾਈਟ, ਪੇਟੈਂਟ ਅਤੇ ਰਾਇਲਟੀ ਭੁਗਤਾਨ ਤੋਂ ਮੁਕਤ ਹੈ। ਯੋਗ ਤੁਹਾਡੀ ਉਮਰ, ਲਿੰਗ ਅਤੇ ਫਿਟਨੈਸ ਪੱਧਰ ਤੇ ਅਨੁਕੂਲ ਹੈ। ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਦੇ ਹੈੱਡਕੁਆਰਟਰ ਵਿੱਚ ਯੋਗ ਦਿਵਸ ਸਮਾਗਮ ਅੰਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਅਸੀਂ ਯੋਗ ਦੀ ਸ਼ਕਤੀ ਦੀ ਵਰਤੋਂ ਨਾ ਸਿਰਫ ਸਿਹਤਮੰਦ, ਖੁਸ਼ ਰਹਿਣ ਵਾਸਤੇ ਕਰੀਏ, ਸਗੋਂ ਖੁਦ ਅਤੇ ਇੱਕ ਦੂਸਰੇ ਪ੍ਰਤੀ ਦਿਆਲੂ ਹੋਣ ਵਾਸਤੇ ਵੀ ਕਰਨੀ ਚਾਹੀਦੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਸ਼ਿੰਗਟਨ ਪਹੁੰਚੇ ਨੇ, ਜਿੱਥੇ ਉਹਨਾਂ ਦਾ ਨਿੱਘਾ ਸਵਾਗਤ ਹੋਇਆ ਹੈ। ਦੱਸ ਦਈਏ ਕਿ ਰਾਸ਼ਟਰਪਤੀ ਜੋ ਬਾਈਡਨ ਅਤੇ ਫਰਸਟ ਲੇਡੀ ਵੀ ਉਹਨਾਂ ਨਾਲ ਮੁਲਾਕਾਤ ਕਰਨਗੇ, ਜਿੱਥੇ ਡਿਨਰ ਦਾ ਵੀ ਆਯੋਜਨ ਕੀਤਾ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਸ਼ਿੰਗਟਨ ਪਹੁੰਚੇ, ਜਿੱਥੇ ਉਹਨਾਂ ਵੱਲੋਂ ਰਾਸ਼ਟਰਪਤੀ ਜੋ ਬਾਈਡਨ ਨਾਲ ਮੁਲਾਕਾਤ ਕੀਤੀ ਜਾਵੇਗੀ। ਜੀ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ 3 ਦਿਨਾਂ ਅਮਰੀਕਾ ਦੌਰੇ ਦੇ ਉੱਪਰ ਹਨ। ਇਸ ਦੌਰਾਨ ਉਹਨਾਂ ਨੇ ਕਈ ਲੋਕਾਂ ਨਾਲ ਮੁਲਾਕਾਤ ਕੀਤੀ। ਸੰਯੁਕਤ ਹੈੱਡਕੁਆਰਟਰ ਦੇ ਵਿੱਚ ਯੋਗ ਦਿਵਸ ਅੰਦਰ ਵੀ ਪ੍ਰਧਾਨ ਮੰਤਰੀ ਨੇ ਹਿੱਸਾ ਲਿਆ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਵਾਸ਼ਿੰਗਟਨ DC ਪਹੁੰਚੇ ਨੇ। ਏਅਰਪੋਰਟ ਤੇ ਪਹੁੰਚਣ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ, ਜਿੱਥੇ ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਗਿਆ। ਅਮਰੀਕਾ ਦੀ ਆਪਣੀ ਪਹਿਲੀ ਰਾਜਸੀ ਯਾਤਰਾ ਦੇ ਦੂਜੇ ਪੜਾਅ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਾਸ਼ਟਰਪਤੀ ਜੋ ਬਾਈਡਨ ਨਾਲ ਮੁਲਾਕਾਤ ਕਰਨਗੇ, ਜਿੱਥੇ ਅਮਰੀਕੀ ਕਾਂਗਰਸੀ ਸੈਸ਼ਨ ਨੂੰ ਵੀ ਉਹਨਾਂ ਵੱਲੋਂ ਸੰਬੋਧਿਤ ਕੀਤਾ ਜਾਣਾ ਹੈ। ਬਾਈਡਨ ਤੇ ਫਰਸਟ ਲੇਡੀ ਜਿਲ ਬਾਈਡਨ ਰਾਜਸੀ ਭੋਜਨ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਟੈਂਡ ਕਰਨਗੇ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਦੀ ਟੈਸਲਾ ਦੇ CEO ਐਲਨ ਮਸਕ ਦੇ ਨਾਲ ਮੁਲਾਕਾਤ ਹੋਈ। ਐਲਨ ਮਸਕ ਵੱਲੋਂ ਕਿਹਾ ਗਿਆ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫੈਨ ਹਨ। ਬਾਰਡਰ ਦੇ ਉੱਪਰ ਮੌਜੂਦਾ ਸਮੇਂ ਸਖਤੀ ਕੀਤੀ ਗਈ ਹੈ। ਇਸ ਦੇ ਬਾਵਜੂਦ ਵੀ 2 ਲੱਖ ਤੋਂ ਵੱਧ ਲੋਕਾਂ ਨੇ ਬਾਰਡਰ ਪਾਰ ਕੀਤਾ ਹੈ। ਮਈ ਮਹੀਨੇ ਦੇ ਬਾਰੇ ਆંકੜੇ ਜਾਰੀ ਕਰਦਿਆਂ ਦੱਸਿਆ ਕਿ ਇਹ ਆંકੜੇ ਹੈਰਾਨ ਕਰਨ ਵਾਲੇ ਹਨ। ਅਮਰੀਕਾ ਮੈਕਸੀਕੋ ਬਾਰਡਰ ਦੇ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਸਾਹਮਣੇ ਆਈ ਹੈ। ਬਾਰਡਰ ਦੇ ਉੱਪਰ ਬਾਈਡਨ ਪ੍ਰਸ਼ਾਸਨ ਵੱਲੋਂ ਸਖਤੀ ਲਾਗੂ ਕਰ ਦਿੱਤੀ ਗਈ, ਪਰ ਫਿਰ ਵੀ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀਆਂ ਵੱਲੋਂ ਬਾਰਡਰ ਪਾਰ ਕੀਤਾ ਗਿਆ। ਤਾਜ਼ਾ ਅੰਕੜਿਆਂ ਮੁਤਾਬਕ ਪਤਾ ਚੱਲਿਆ ਕਿ 2 ਲੱਖ ਦੇ ਕਰੀਬ ਲੋਕਾਂ ਵੱਲੋਂ ਬਾਰਡਰ ਪਾਰ ਕੀਤਾ ਗਿਆ। ਸਖਤੀ ਦੇ ਬਾਵਜੂਦ ਵੀ ਇੰਨੇ ਲੋਕਾਂ ਨੇ ਬਾਰਡਰ ਪਾਰ ਕੀਤਾ ਹੈ। ਇਸ ਬਾਰੇ ਵਧੇਰੇ ਜਾਣਕਾਰੀ ਕਸਟਮਸ ਐਂਡ ਬਾਰਡਰ ਪ੍ਰੋਟੈਕਸ਼ਨ ਵੱਲੋਂ ਸਾਂਝੀ ਕੀਤੀ ਗਈ, ਜਿੱਥੇ ਉਹਨਾਂ ਨੇ ਕਿਹਾ ਕਿ ਸਦਰਨ ਬਾਰਡਰ ਦੇ ਰਾਹੀਂ ਵੱਡੀ ਗਿਣਤੀ ਦੇ ਵਿੱਚ ਲੋਕ ਦਾਖਲ ਹੋਏ ਨੇ। ਮਈ ਮਹੀਨੇ ਵਾਸਤੇ ਇਹ ਅੰਕੜਾ 2,04,561 ਦਾ ਦੱਸਿਆ ਗਿਆ। ਸਾਲ 2022 ਮਈ ਮਹੀਨੇ ਦੇ ਮੁਕਾਬਲੇ ਇਸ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ, ਕਿਉਂਕਿ ਉਸ ਵੇਲੇ 2,41,136 ਦਾ ਅੰਕੜਾ ਸੀ।
ਇਸ ਤੋਂ ਪਹਿਲਾਂ ਮਈ 2021 ਦੇ ਵਿੱਚ ਇਹ ਗਿਣਤੀ 1,80,597 ਦੀ ਸੀ ਤੇ ਅਪ੍ਰੈਲ ਦੇ ਵਿੱਚ ਇਹ ਗਿਣਤੀ 2,11,159 ਦੀ ਦਰਜ ਕੀਤੀ ਗਈ। ਦੱਸੀਏ ਕਿ ਜਿਸ ਵੇਲੇ ਬਾਈਡਨ ਪ੍ਰਸ਼ਾਸਨ ਵੱਲੋਂ ਬਾਰਡਰ ਦੇ ਉੱਪਰ ਸਖਤੀ ਦਾ ਐਲਾਨ ਕੀਤਾ ਗਿਆ, 11 ਮਈ ਤੋਂ ਪਹਿਲਾਂ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਬਾਰਡਰ ਪਾਰ ਕਰ ਲਿਆ। ਚੌਂਕੀਆਂ ਭਰੀਆਂ ਹੋਈਆਂ ਸਨ, ਜਿਸ ਕਾਰਨ ਬਾਰਡਰ ਪਾਰ ਕਰਕੇ ਬੈਠੇ ਪ੍ਰਵਾਸੀ ਲੰਬਾ ਇੰਤਜ਼ਾਰ ਕਰਦੇ ਹੋਏ ਦਿਖਾਈ ਦਿੱਤੇ। ਇਹਨਾਂ ਪ੍ਰਵਾਸੀਆਂ ਵੱਲੋਂ ਆਪਣੀਆਂ ਪਰੇਸ਼ਾਨੀਆਂ ਵੀ ਦੱਸੀਆਂ ਗਈਆਂ। ਸਾਬਕਾ ਰਾਸ਼ਟਰਪਤੀ ਟਰੰਪ ਦਾ ਜ਼ਿਕਰ ਹੋਇਆ, ਜਿੱਥੇ ਉਹਨਾਂ ਬਾਰੇ ਕੁਝ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕੁਝ ਕਿਹਾ ਗਿਆ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਜਿਮ ਵੱਲੋਂ ਖਾਸ ਵਿਚਾਰ ਸਾਂਝੇ ਕੀਤੇ ਗਏ, ਜਿੱਥੇ ਉਹਨਾਂ ਨੇ ਟਰੰਪ ਦਾ ਜ਼ਿਕਰ ਕੀਤਾ ਤੇ ਨਾਲ ਹੀ ਹਿਲਰੀ ਕਲਿੰਟਨ ਕਨੈਕਸ਼ਨ ਦੇ ਬਾਰੇ ਵੀ ਆਪਣਾ ਪੱਖ ਰੱਖਦੇ ਹੋਏ ਦਿਖਾਈ ਦਿੱਤੇ। ਇਸ ਦੌਰਾਨ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। I'm not aware of that if he did. Did he share it with the lawyers preparing the FISA application? Not to my knowledge. Did he share it with the agents on the case working the Crossfire Hurricane case? No. Didn't share it with the agents on the case. Can you tell the committee what happened when you took that referral memo and shared it with one of those agents, specifically Supervisory Special Agent Number 1? We interviewed the first supervisor of the Crossfire investigation, the operational person. We showed him the intelligence information. He indicated he had never seen it before. He immediately became emotional, got up and left the room with his lawyer, spent some time in the hallway, came back. He was ticked off, wasn't he? Yes. He was ticked off because this is something he should have had as an agent on the case. This is important information that the director of the FBI kept from the people doing the investigation. The information was kept from him. Who's Charles Dolan? Charles Dolan is a public relations person here in Washington, D.C. He had prior involvement, professional involvment with Russian government, representing Russian government interests. He was a person that was associated with Igor Danchenko. He was also buddies with the Clintons, wasn't he? He had held positions when President Clinton was president. In their campaign advisory to Secretary Clinton's presidential campaign, executive director of the Democrat Governors Association. That's the same Charles Dolan we're talking about? Yes. Yeah, and wasn't he also a key source for information in the dossier? He provided some information that was included in the Ritz-Carlton dossier, yes. stuff, the Manafort stuff. In the Crossfire Hurricane investigation and the Mueller investigation, when the FBI interviewed Mr. Dolan, what did he have to say? To my knowledge, they didn't interview Mr. Dolan. They didn't interview this guy? Source for the dossier? Key information in the dossier? Buddies with the Clintons? They didn't talk to him? No. I mean, we report on that because even Christopher Steele in October 2016 identified Dolan as somebody that might have information. ਰਾਸ਼ਟਰਪਤੀ ਬਾਈਡਨ ਦੀ ਡੀਲ ਦੇ ਬਾਰੇ ਗੱਲ ਕੀਤੀ ਗਈ ਹੈ। ਡੀਲ ਦਾ ਕੀ ਜ਼ਿਕਰ ਹੋਇਆ ਤੇ ਕਿਹੜੀ ਡੀਲ ਦਾ ਮੁੱਦਾ ਚੁੱਕਿਆ ਗਿਆ, ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਹੰਟਰ ਬਾਈਡਨਸ ਡੀਲ ਦਾ ਜ਼ਿਕਰ ਹੋਇਆ, ਜਿਸ ਬਾਰੇ ਮਾਰਕ ਨੇ ਆਪਣਾ ਪੱਖ ਰੱਖਿਆ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। As I said, from the moment of my appointment as Attorney General, I would leave this matter in the hands of the United States Attorney, who was appointed by the previous president and assigned to this matter by the previous administration, that he would be given full authority to decide the matter as he decided was appropriate. And that's what he's done. And if you have any further questions about that matter, you should direct him to the U.S. Attorney to explain his decision. Thank you. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਕਿ ਪੰਜਾਬੀ ਵਿਦਿਆਰਥੀ ਹੋਵੇਗਾ ਡਿਪੋਰਟ, ਕੋਰਟ ਨੇ ਸੁਣਾਇਆ ਆਪਣਾ ਫੈਸਲਾ। ਟਰੂਡੋ ਬਦਲਣਗੇ ਮੰਤਰੀ ਸੂਤਰਾਂ ਦੇ ਹਵਾਲੇ ਤੋਂ ਆਈ ਜਾਣਕਾਰੀ। ਟਰੂਡੋ ਨੇ ਨੌਕਰੀਆਂ ਬਾਰੇ ਦਿੱਤੀ ਅਪਡੇਟ, ਜਾਣੋ ਕੀ ਕਿਹਾ ਟਰੂਡੋ ਨੇ। ਰਾਸ਼ਟਰੀ ਮੂਲ ਨਿਵਾਸੀ ਲੋਕ ਦਿਵਸ ਦੇਸ਼ ਭਰ ਦੇ ਵਿੱਚ ਸਮਾਗਮ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਟੀਵੀ ਪੰਜਾਬ।